ਸਤਿ ਸ਼੍ਰੀ ਅਕਾਲ ਜੀ ਅੱਜ ਆਪਾਂ ਆਏ ਆ ਸੈਕਟਰ 124 ਸਨੀ ਇਨਕਲੇਵ ਮੋਹਾਲੀ ਦੇ ਵਿੱਚ ਤੁਹਾਡੇ ਲਈ ਕਾਰਨਰ ਦਾ ਪਲਾਟ ਲੈ ਕੇ ਸੋ ਇਹ ਆਏਗਾ ਜੀ ਆਪਣਾ ਕਾਰਨਰ ਦਾ ਪਲਾਟ ਡਾਈਮੈਂਸ਼ਨ ਜਿਹੜੀ ਰਹੇਗੀ ਇਹਦੀ ਰਹੇਗੀ 21.5 by 49 ਬਹੁਤ ਅੱਛੀ ਇਨਵੈਂਟਰੀ ਹੈ ਕਿਉਂਕਿ ਕਾਰਨਰ ਦਾ ਪਲਾਟ ਤੁਸੀਂ ਮੰਗਦੇ ਹੋ ਮੇਜਰਲੀ ਮੈਨੂੰ ਜਿਹੜੀ ਇਨਕੁਆਇਰੀਜ਼ ਆਉਂਦੀਆਂ ਨੇ ਉਹ ਤੁਸੀਂ ਕਹਿੰਦੇ ਹੋ ਕਿ ਕਾਰਨਰ ਦਾ ਪਲਾਟ ਦੀ ਰਿਕੁਆਇਰਮੈਂਟ ਹੈ ਤਾਂ ਉਹ ਬਹੁਤ ਹੀ ਲਿਮਿਟਿਡ ਜਿਹੜੀ ਇਨਵੈਂਟਰੀ ਤਾਂ ਕਾਰਨਰ ਦੀ ਰਹਿ ਗਈ ਹੈ ਇਹਦੀ ਲੈਫਟ ਸਾਈਡ ਤੇ ਜਿਹੜੀ ਤੁਸੀਂ ਦੇਖ ਰਹੇ ਹੋ ਜਿਹੜੀ ਪਟਾਈ ਹੋ ਰੱਖੀ ਹੈ ਉਹ ਜੀ ਸ਼ੋਰੂਮ ਆ ਰਹੇ ਹੈ 14x40 ਦੇ ਸਿਕਿਉਰਟਿਡ ਹੋ ਜਾਏਗਾ ਇੰਟਰਨਲ ਤੁਹਾਨੂੰ ਪਾਰਕ ਮਿਲ ਰਿਹਾ ਸੈਰ ਸਪਾਟਾ ਸ਼ਾਮ ਵਿੱਚ ਕਰ ਸਕਦੇ ਹੋ ਉਹਦੇ ਲਈ ਵੀ ਬਹੁਤ ਵਧੀਆ ਚੀਜ਼ ਹੈ ਸੋ ਸਾਰਾ ਰੈਜ਼ੀਡੈਂਸ਼ੀਅਲ ਏਰੀਆ ਕੋਠੀਆਂ ਆਲਰੇਡੀ ਬਣੀਆਂ ਹੋਈਆਂ ਨੇ ਇੱਥੇ ਲੋਕ ਆਲਰੇਡੀ ਰਹਿ ਰਹੇ ਹੈ ਅਗਰ ਮੈਂ ਮਾਰਕੀਟ ਦੀ ਗੱਲ ਕਰਾਂ ਮਾਰਕੀਟ ਵੀ ਆਪਣੇ ਨਜ਼ਦੀਕ ਹੀ ਹੈ ਅਬ ਸੋਸਾਇਟੀ ਤੋਂ ਅਗਰ ਬਾਹਰ ਨਿਕਲਦੇ ਹਾਂ ਬਾਹਰ ਸਾਨੂੰ ਕਮਰਸ਼ੀਅਲ ਮਿਲ ਜਾਂਦਾ ਹੈ ਕਨੈਕਟੀਵਿਟੀ ਦੀ ਅਗਰ ਗੱਲ ਕਰਾਂ ਕਨੈਕਟੀਵਿਟੀ ਆਪਾਂ ਨੂੰ ਚੁੰਗੀਆ ਰੋਡ ਤੋਂ ਡਾਇਰੈਕਟ ਕਨੈਕਟੀਵਿਟੀ ਮਿਲ ਜਾਂਦੀ ਹੈ ਵੈਸੇ ਅਗਰ ਤੁਸੀਂ ਚਾਹੋ ਤਾਂ 200 ਫਿਟ ਰੋਡ ਦੇ ਥਰੂ ਵੀ ਆ ਸਕਦੇ ਹੋ ਪਰ ਅਗਰ ਡਾਇਰੈਕਟ ਕਨੈਕਟੀਵਿਟੀ ਦੀ ਗੱਲ ਕਰਾਂ ਤਾਂ ਚੁੰਗੀਆ ਰੋਡ ਤੋਂ ਆਪਾਂ ਨੂੰ ਡਾਇਰੈਕਟ ਕਨੈਕਟੀਵਿਟੀ ਮਿਲ ਜਾਂਦੀ ਹੈ ਸੋ ਆਲ ਇਨ ਆਲ ਇਸ ਬਜਟ ਦੇ ਵਿੱਚ ਕਾਰਨਰ ਦਾ ਪਲਾਟ ਬਹੁਤ ਹੀ ਰੇਅਰ ਆਪਸ਼ਨ ਹੈ ਵੈਸੇ ਵੀ ਕਾਰਨਰ ਦੀ ਇਨਵੈਂਟਰੀਜ਼ ਤੁਹਾਨੂੰ ਵੀ ਆਪ ਨੂੰ ਪਤਾ ਹੀ ਹੈ ਬਹੁਤ ਘੱਟ ਇਨਵੈਂਟਰੀਜ਼ ਆਪਾਂ ਨੂੰ ਸੁਣਨ ਨੂੰ ਮਿਲਦੀ ਹੈ ਦੇਖਣ ਨੂੰ ਮਿਲਦੀ ਹੈ ਸੋ ਇੱਕ ਬਹੁਤ ਵਧੀਆ ਇਨਵੈਂਟਰੀ ਹੈ ਇਹ ਕਾਰਨਰ ਦੀ ਇਸ ਤਰ੍ਹਾਂ ਦੀ ਲੋਕੇਸ਼ਨ ਤੇ ਜੇ ਤੁਹਾਨੂੰ ਸਾਫ ਸੁਥਰੀ ਸੜਕ ਕਿਤੇ ਵੀ ਮਤਲਬ ਬਹੁਤ ਖੁੱਲੀ ਡੁੱਲੀ ਬੇਸਿਕਲੀ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਜਿੱਥੇ ਵਿੱਚ ਤੁਹਾਨੂੰ ਪਾਰਕਿੰਗ ਮਿਲਦਾ ਹੈ ਪਲੱਸ ਗੇਟਿਡ ਵੀ ਹੈ ਬਹੁਤ ਹੀ ਵਧੀਆ ਆਪਸ਼ਨ ਹੈ ਮੇਰੇ ਹਿਸਾਬ ਨਾਲ ਸੋ ਆਈ ਹੋਪ ਤੁਹਾਨੂੰ ਵੀ ਆਪਸ਼ਨ ਵਧੀਆ ਲੱਗੀ ਹੋਏਗੀ ਇਸ ਦੇ ਰਿਗਾਰਡਿੰਗ ਅਗਰ ਤੁਹਾਨੂੰ ਕੋਈ ਹੋਰ ਇਨਕੁਆਇਰੀਜ਼ ਹੋਰ ਡਿਟੇਲਸ ਲੰਬਾ 117 ਗਜ਼ ਦਾ ਪਲਾਟ ਇਸ ਲੋਕੇਸ਼ਨ ਦੇ ਵਿੱਚ ਇਸ ਬਜਟ ਦੇ ਵਿੱਚ ਮੇਰੇ ਹਿਸਾਬ ਨਾਲ ਵਰਥ ਹੈ ਸੋ ਆਈ ਹੋਪ ਤੁਹਾਨੂੰ ਵੀ ਅੱਜ ਦੀ ਪ੍ਰੋਪਰਟੀ ਵਧੀਆ ਲੱਗੀ ਹੋਗੀ ਫੋਰ ਫਰਦਰ ਇਨਕੁਆਇਰੀਜ਼ ਔਰ ਡਿਟੇਲਸ ਪਲੀਜ਼ ਦਿੱਤੇ ਗਏ ਨੰਬਰ 'ਤੇ ਕਾਲ ਕਰੋ ਔਰ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਟਿਲ ਦੈਨ ਸਟੇ ਸੇਫ ਰੈਸਟਲੈਸ ਥੈਂਕ ਯੂ